गोभी तो लगी हुई फिर गोभी ना धरिए है ना बताओ बना लेने ये भी नुकसान होंगे तुम सब्जियां लाइया तो लोग ऑर्डर कर देंगे प्लीज सानू जोमैटो करवा दो कोई मैं एक बीज भी ला दवा ना परेशान हो जाने जे एक दूजे ना वेखीए ज्यादा टाइम ते पंजाब दे विच हैगियां ने इहो जिहियां सस्सां ना जिहड़ियां बड़ियां उंतरी किस्म दियां सस्सां जिवें ना बड़ा अच्छा वा एक्सप्रेशन फिर मैं भी जाके करता मैं आ गई तो फिर मैं आ गई मैं ना इस गल च यकीन रखती हूं कि जिन्ना तुहानू मिल जाए ना उन्ना ही बहुत है कुटन वाली कोई गल ही नहीं कोई कुटन वाली हरकत करूगा तो फिर चक देंगे सप्प नालों वध जहर है मेरे च सप्प च एक सस्सा हुंदा ते सस्स च दो तेरा की बनूंगा नी मेरी कूची नी मेरी मूची नी मेरी चूना सत श्रीकाल जी तुसीं देख रहे हो जी एबीपी सांझा पंजाबी इंडस्ट्री में बहुत सारे कॉमेडियन कलाकार ने एक कलाकार ऐसा है जब भी उन्होंने देखो चेहरे पर एक बड़ी स्माइल आ जाती मैं तो कहना होना कि मेरी माझेली माँ आ गई मेरी कूचली मेरी मूचली मेरी छोना बहुत वधिया बहुत वधिया सेहतां किवें ठीक ने तगड़े हो वेखण नूं की लग रहा सब्जियां मैनूं कमाल लग रहा हाँ बिल्कुल वेखो हुण असीं चैनल बनाया अनीता हरदीप चैनल उहदे विच फिर अक्सर असीं दोवें जणे जिहड़े ना उह गार्डन दे विच हुंदे आ सब्जियां उगाई दियां खाई दियां सोहणी सेहत बनाई दी तुहाडे सामने वायरल हो गई 1 मिलियन व्यू हो गया उदा 2-3 महीनों के ही फिर मैं लगा है तो अच्छी गल है कनैक्ट होने के लिए ना और जिन्ना ज़्यादा ओवर वेलकमिंग आया सारियां दा रिस्पोंस इन्ने ज़्यादा कमेंट आए बस फिर बिलकुल कई बार किसी के घर जाओ ना तो फिर पुछते अच्छा गोभी तो लगी हुई फिर गोभी ना धरिए है ना बताओ बना लेने गोभी उतरनी नहीं जाते नहीं नहीं फिर वो कह देंगे कई जने फोन करके कह देंगे जी पटियाले तो एक दिन साढ़े एक दोस्त का फोन आया कहते प्लीज फलाना बंदा आ रहा पटियाले हथ ना बताऊ भेज दौ असं पैक करके भेज दते मतलब ये भी नुकसान होंगे तुम सब्जियां लाइया तो लोग ऑर्डर कर देंगे भी प्लीज सानू जोमैटो करवा दो भी नुकसान तो नहीं सारिया फिर आप खानी पैदा नहीं आप कदी कदा ही खाने मिलती ने हूँ जो पहलों घर रेंदे उदो तो तकरीबन कितना दुखी करता है सब्जियां खवा खवा के वैसे नहीं मैं उन्होंने दुखी नहीं किया उन्होंने सानू ज़्यादा दुखी किया नहीं असल च पता की उन्होंने लगता कि मैं किसान फैमिली तो हाँ तो मैं गार्डनिंग बारे ज़्यादा जानता तो मतलब ये होंगे साढ़े घर के कोई मैं एक बीज भी ला दवा ना तो उन्होंने खिच चढ़ती उन्होंने लगता कि यह मेरा एकाधिकार है मेरे खेत्र च ना दुश्मन सेना प्रवेश कर रही है तो उन्होंने सब तो पहले जाना उन्होंने पूछा पता भी लग जाता भी एक नवी चीज़ जी इतने शामिल हुई है उन्हें चुकना तो चुके इस तरह लाइदा बीज तू बीज भी नहीं लाना आता मैं लाए तो है उग जाने अच्छा जिमें कोई बूटा ला दिता फड़ के वो इनू की करना इन चंगा लगता वो ये सुक गया वा वह चुके पुट के सुट दिता हूँ ना मैं हथियार सुटते हूँ मैं सोचा चलो तुम जो करना करी चलो कामली होकर इन्ना ज्यादा एक्ट कर जाते हो हर गल चीज कितों लैके आते हो कभी भुआ के महाराज ने पूरा थिएटर वाले रूप भुआ के डिगया बस फिर वो इन्हें कहते होंगे गुरु जी इन्होंने टप्पने चेले जान छड़प ये भाजी गुरशरण होना का आशीर्वाद है तो जिस बंद मैं रही 24 घंटे हरदीप गिल है माहौल किमें रहा क्योंकि पहले तो सिनेमे जो आना सैट के उपर जाके एक्टिंग शुरू होनी तुम्हें कह के ब्लॉग शुरू किए यूट्यूब शुरू किया वो भी एक्टिंग आ तो एक्टिंग गुत्थम गुत्थी भी होंगे फिर घर
ਨਹੀਂ ਐਕਟਿੰਗ 'ਚ ਗੁੱਥਮ ਗੁੱਥੀ ਨਹੀਂ ਹੁੰਦੀ ਬਟ ਇਹ ਹੁੰਦਾ ਕਿ ਜਦੋਂ ਅਸੀਂ ਕਿਸੇ ਫਿਲਮ 'ਚ ਦੋਵੇਂ ਜਾਣੇ ਇਕੱਠੇ ਹਾਂ ਨਾ ਤਾਂ ਅਸੀਂ ਜ਼ਰੂਰ ਇੱਕ ਦੂਜੇ ਨੂੰ ਸੁਜੈਸ਼ਨਸ ਦਿੰਦੇ ਹਾਂ, ਕਹਾਣੀ ਇੱਕ ਦੂਸਰੇ ਕੋਲੋਂ ਸੁਣਦੇ ਹਾਂ, ਅਗਲੇ ਦਾ ਕਰੈਕਟਰ ਨੂੰ ਹੋਰ ਥੋੜ੍ਹਾ ਜਿਹਾ ਸਵਾਰਨ 'ਚ, ਮਾਂਜਣ 'ਚ, ਲਿਸ਼ਕਾਉਣ 'ਚ ਹੈਲਪ ਕਰਦੇ ਹਾਂ। ਜੇ ਅਸੀਂ ਸੈੱਟ ਦੇ ਉੱਤੇ ਵੀ ਇਕੱਠੇ ਹੋਵਾਂਗੇ ਤਾਂ ਫਿਰ ਸਾਡਾ ਧਿਆਨ ਹੁੰਦਾ, ਜਿਵੇਂ ਉਹ ਕੁਛ ਬੋਲ ਰਿਹਾ ਮੇਰਾ ਧਿਆਨ ਹੁੰਦਾ ਮੇਰਾ ਪਤੀ ਠੀਕ ਬੋਲ ਰਿਹਾ, ਇਸ ਤੋਂ ਵੱਧ ਵਧੀਆ ਕੀ ਬੋਲਿਆ ਜਾ ਸਕਦਾ ਸੀ, ਕਿੱਥੇ ਸਟ੍ਰੈਸ ਦਿੱਤਾ ਜਾ ਸਕਦਾ ਸੀ, ਕਿੱਥੇ ਪੌਜ਼ ਹੋ ਸਕਦਾ ਸੀ। ਫਿਰ ਮੈਂ ਨਾ ਐਵੇਂ ਹੌਲੀ ਜਿਹੀ ਇੱਧਰ ਉੱਧਰ ਵੇਖ ਕੇ ਹੌਲੀ ਜਿਹੀ ਜਾਣਾ ਉਹਨਾਂ ਦੇ ਕੋਲ ਕੰਨ ਦੇ ਵਿੱਚ, ਫਿਰ ਉਹਨਾਂ ਦਾ ਗਲਤ ਕਰਕੇ ਉਹਨਾਂ ਨੂੰ ਕਹਿਣਾ ਵੀ ਆਹ ਠੀਕ ਹੈ। ਇਸੇ ਤਰ੍ਹਾਂ ਫਿਰ ਉਹਨਾਂ ਨੇ ਕਹਿਣਾ ਨਾ, ਜਿਵੇਂ ਉਹਨਾਂ ਦਾ ਤਰੀਕਾ ਕੀ ਹੁੰਦਾ ਕਿ ਮੈਂ ਕੁਛ ਬੋਲਿਆ ਉਹਨਾਂ ਨੂੰ ਲੱਗਾ ਨਹੀਂ ਇਹ ਤੋਂ ਬਿਹਤਰ ਇੰਝ ਬੋਲਿਆ ਜਾ ਸਕਦਾ, ਉਹਨਾਂ ਨੇ ਮੈਨੂੰ ਨਾ ਇਸ਼ਾਰਾ ਕਰਨਾ ਮੈਂ ਆ ਜਾਣਾ ਕੋਲ, ਆਹ ਨਾ ਇੱਥੋਂ ਇੰਝ ਕਰ ਲਾ ਜ਼ਿਆਦਾ ਵਧੀਆ ਹੋ ਜੂਗਾ, ਫਿਰ ਆਪਾਂ ਮੰਨ ਜਾਂਦੇ ਅਤੇ ਉਹ ਹੋ ਜਾਂਦਾ ਵਧੀਆ। ਇੰਝ ਫਿਰ ਅਸੀਂ ਇੱਕ ਦੂਜੇ ਨੂੰ ਸਜਾਉਣ ਸਵਾਰਨ 'ਚ ਲੱਗੇ ਰਹਿੰਦੇ। ਤੁਸੀਂ ਦੋਨਾਂ ਦੀ ਲਵ ਮੈਰਿਜ ਹੋਈ ਆ, ਕਿਹੜੀ ਇੱਕ ਐਸੀ ਚੀਜ਼ ਹੈ ਜਿਹੜਾ ਅੱਜ ਵੀ ਉਹ ਸੇਮ ਪਿਆਰ ਨੂੰ ਬਰਕਰਾਰ ਰੱਖਦੀ ਆ? ਹਾਲਾਂਕਿ ਇੰਟਰਰਿਲੀਜੀਅਨ ਮੈਰਿਜ ਹੋਈ ਆ ਪਰ ਫਿਰ ਵੀ ਉਨਾ ਹੀ ਪਿਆਰ ਆ, ਉਨਾ ਇੱਕ ਦੂਜੇ ਲਈ ਖੜ੍ਹੇ ਹੋ, ਇਕੱਠਿਆਂ ਮੂਵੀਜ਼ ਵੀ ਕਰਦੇ ਹੋ, ਇਕੱਠੇ ਸੁਜੈਸ਼ਨ ਵੀ ਦਿੰਦੇ, ਸਲਾਹਕਾਰ ਵੀ ਬਣਦੇ ਹੋ, ਕਿਹੜੀ ਇੱਕ ਐਸੀ ਜਿਹੜੀ ਹਮੇਸ਼ਾ ਰੋਜ਼ ਨੂੰ ਉਹ ਪਿਆਰ ਨੂੰ ਬਰਕਰਾਰ ਰੱਖਦੀ ਹੈ? ਬਹੁਤ ਸਾਰੀਆਂ ਚੀਜ਼ਾਂ ਨੇ, ਮੈਨੂੰ ਲੱਗਦਾ ਕਿ ਇੰਨੀਆਂ ਜ਼ਿਆਦਾ ਨੇ, ਸਾਨੂੰ ਇੱਕ ਦੂਸਰੇ ਦੀ ਇੰਨੀ ਆਦਤ ਹੋ ਗਈ ਕਿ ਅਸੀਂ ਪਰੇਸ਼ਾਨ ਹੋ ਜਾਂਦੇ ਜੇ ਇੱਕ ਦੂਜੇ ਨੂੰ ਅਸੀਂ ਨਾ ਵੇਖੀਏ ਜ਼ਿਆਦਾ ਟਾਈਮ 'ਤੇ, ਬਹੁਤ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਕਿ ਜਿਵੇਂ ਮਤਲਬ ਹੈਰਾਨੀ ਦੀ ਹੱਦ ਇੱਥੋਂ ਤੱਕ ਵੇ ਕਿ ਜੇ ਉਹਨਾਂ ਦੇ ਦਿਮਾਗ 'ਚ ਕੋਈ ਗੱਲ ਆਏਗੀ ਨਾ ਅਤੇ 5 ਮਿੰਟ ਬਾਅਦ ਮੈਂ ਉੱਧਰੋਂ ਆ ਰਹੀ ਅਤੇ ਮੈਂ ਉਹਨਾਂ ਨੂੰ ਆ ਕੇ ਉਹ ਗੱਲ ਕਹਿ ਦੇਣੀ, ਜੇ ਮੇਰੇ ਦਿਮਾਗ 'ਚ ਹੁਣੇ ਕੋਈ ਗੱਲ ਆਈ ਨਾ ਤਾਂ ਹੋਣਗੇ ਯਾਰ ਨਹੀਂ ਤਾਂ ਇੰਝ ਨਾ ਕਰ ਲਈਏ, ਮਤਲਬ ਸਾਡਾ ਨਾ ਇੱਥੋਂ ਵੀ ਜੁੜ ਗਿਆ ਹੁਣ ਇੱਕ ਦੂਸਰੇ ਦੇ ਨਾਲ, ਉਹ ਬਹੁਤ ਜ਼ਿਆਦਾ ਵਾਈਬ੍ਰੇਸ਼ਨਸ। ਮੂਵੀ ਦੀ ਗੱਲ ਕਰਦੇ ਹੋ 29 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਨੀ ਮੈਂ ਸੱਸ ਕੁੱਟਣੀ, ਤੁਹਾਡਾ ਖੁਦ ਦਾ ਡਾਇਲੋਗ ਆ ਕਿ ਸੱਪ ਨੂੰ ਤਾਂ ਇੱਕ ਸੱਸਾ ਲੱਗਦਾ, ਸੱਸ ਨੂੰ 2 ਸੱਸੇ ਲੱਗਦੇ ਆ, ਤਾਂ ਇਹ ਸੱਸ ਕਿਵੇਂ ਦੀ ਆ? ਇਹ ਸੱਸ ਫਿਲਮ 'ਚ ਹੀ ਆ ਇਸ ਤਰ੍ਹਾਂ ਦੀ, ਬੜੀ ਜ਼ਬਰਦਸਤ ਸੱਸ ਹੈਗੀ ਆ। ਮਤਲਬ ਪੰਜਾਬ ਦੇ ਵਿੱਚ ਹੈਗੀਆਂ ਨੇ ਇਹੋ ਜਿਹੀਆਂ ਸੱਸਾਂ ਨਾ ਜਿਹੜੀਆਂ ਬੜੀਆਂ 29 ਕਿਸਮ ਦੀਆਂ ਸੱਸਾਂ, 29 ਕਿਸਮ ਦੀਆਂ ਸੱਸਾਂ, ਜਿਵੇਂ ਨਾ ਉਹਨਾਂ ਦਾ ਆਹ ਵਾਲਾ ਜਿਹੜਾ ਨਾ, ਕੋਈ ਗੱਲ ਨਹੀਂ ਇੱਧਰ ਆ ਤੈਨੂੰ ਵੇਖੀ ਸਿੱਧੀ ਕਿਹੜੇ ਰੁੱਖ ਕਰਦੀ, ਉਹ ਇੰਝ ਦੀਆਂ ਹੈਗੀਆਂ ਨੇ। ਅਤੇ ਇਹ ਸੱਸ ਜਿਹੜੀ ਨਾ, ਇਹ ਕੰਸੈਪਟ ਉੱਥੋਂ ਹੀ ਚੱਕਿਆ ਗਿਆ। ਅਤੇ ਮੇਰੀ ਵੀ ਸੱਸ ਨਿਰਮਲ ਰਿਸ਼ੀ ਜੀ, ਉਹ ਮੇਰੇ ਤੋਂ ਵੀ ਵੱਧ ਮਤਲਬ, ਸੋ ਥੋੜ੍ਹਾ ਜਿਹਾ ਮੈਂ ਉਹਨਾਂ ਤੋਂ ਵੀ ਇੰਸਪਾਇਰਡ ਹਾਂ, ਉਹਨਾਂ ਤੋਂ ਇੰਸਪਾਇਰਡ ਹੋਣ ਦੇ ਚੱਕਰ 'ਚ ਮੈਂ ਛਿੱਤਰ ਖਾਧੇ ਇਸ ਫਿਲਮ 'ਚ। ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਜਿਹੜੀ ਜਿਹੜੀ ਚੀਜ਼ਾਂ ਮੇਰੀ ਸੱਸ ਨੇ ਮੇਰੇ ਨਾਲ ਕੀਤੀਆਂ ਉਹ ਮੈਂ ਆਪਣੇ ਨੂੰਹ ਨਾਲ ਕਰਨੀਆਂ ਤਾਂ ਕਿ ਇੱਕ ਬਦਲਾ ਲਿਆ ਜਾਵੇ, ਹੈ ਨਾ? ਇਹੀ ਹੋਇਆ ਕਿਉਂਕਿ ਮੈਂ ਜਿਹੜੀ ਮੇਰੀ ਸੱਸ ਦੀ ਸੱਸ ਹੈ ਨਾ, ਮੈਂ ਉਹ ਮੇਰੀ ਸਲਾਹਕਾਰ ਆ, ਮੈਂ ਉਹਨੂੰ ਪੁੱਛਦੀ ਵੀ ਆ ਹੁਣ ਜਿਹੜਾ ਵੀ ਮੈਂ ਕੀ ਕਰਾਂ, ਉਹ ਕਹਿੰਦੀ ਵੇਖ ਤੂੰ ਇੰਝ ਕਰ ਵੀ ਤੂੰ ਆਪਣਾ ਮੁੰਡਾ ਵਿਆਹ, ਤੇਰੀ ਨੂੰਹ ਆਊਗੀ ਫਿਰ ਤੂੰ ਉਹਦੇ ਤੋਂ ਬਦਲੇ ਲਵੀਂ। ਇਹ ਇਸ ਫਿਲਮ ਦਾ ਡਾਇਲੋਗ ਆ ਵੀ ਤੂੰ ਫਿਰ ਉਹ ਤੋਂ ਬਦਲੇ ਲਵੀਂ, ਫਿਰ ਤੇਰੀ ਕਹਿੰਦੀ ਐਂ ਆਤਮਾ ਸ਼ਾਂਤ ਹੋਊਗੀ। ਸੋ ਫਿਰ ਮੈਂ ਮੁੰਡਾ ਵਿਆਹੁਣੀ, ਫਿਰ ਨਾ ਉਹ ਮੇਰੇ ਤੋਂ ਬਦਲੇ ਲੈਂਦੀ, ਮੈਂ ਨਹੀਂ ਲੈਣ ਜੋਗੀ ਰਹਿੰਦੀ। ਕਹਿੰਦੇ ਕਿ ਨੋਟ ਤੜਾਇਆ ਤਾਂ ਗਿਆ ਤਾਂ ਮੁੰਡਾ ਵਿਆਹ ਤਾਂ ਗਿਆ, ਬਸ ਇੰਝ ਹੀ ਹੋਇਆ ਨਾ। ਨਿਰਮਲ ਰਿਸ਼ੀ ਮੈਮ ਇੱਕ ਐਸੇ ਅਦਾਕਾਰਾਂ ਨੇ ਜਿਹਨਾਂ ਨੂੰ ਹਰ ਕੋਈ ਇੰਡਸਟਰੀ ਦਾ ਐਡਮਾਇਰ ਕਰਦਾ ਹੈ ਨਾ, ਤੁਸੀਂ ਬਹੁਤ ਜ਼ਿਆਦਾ ਐਡਮਾਇਰ ਕਰਦੇ ਹੋ, ਜਦੋਂ ਉਹਨਾਂ ਇਹ ਡਾਇਲੋਗ ਬੋਲਿਆ ਆ ਪਈ ਆ ਸੱਸ, ਆ ਪਿਆ ਸੰਦੂਕ ਅਤੇ ਹੁਣ ਕੁੱਟ ਕੇ ਦਿਖਾ, ਤੁਹਾਡਾ ਰਿਐਕਸ਼ਨ ਕਿਵੇਂ ਦਾ ਸੀਗਾ? ਜਾਂ ਤੁਸੀਂ ਲੱਗਦਾ ਸੀਗਾ ਮੈਂ ਇਹ 'ਤੇ ਅੱਗੇ ਕੁਛ ਬੋਲ ਪਾਵਾਂਗੀ ਕਿ ਨਹੀਂ ਬੋਲ ਪਾਵਾਂਗੀ? ਨਹੀਂ, ਅਸਲ ਦੇ ਵਿੱਚ ਨਾ ਮੈਨੂੰ ਇਹ ਹੁੰਦਾ ਹੈ ਕਿ ਮੈਂ ਜਦੋਂ ਰੋਲ ਕਰ ਰਹੀ ਹਾਂ ਨਾ ਉਦੋਂ ਮੈਂ ਅਨੀਤਾ ਦੇਵਗਨ ਨਹੀਂ ਹਾਂ, ਮੈਨੂੰ ਨਹੀਂ ਫੀਲ ਹੁੰਦਾ ਕਿ ਮੈਂ ਅਨੀਤਾ ਦੇਵਗਨ ਹਾਂ। ਤਾਂ ਮੈਂ ਉਹ ਜਦੋਂ ਉਹਨਾਂ ਨੇ ਡਾਇਲੋਗ ਬੋਲਿਆ ਤਾਂ ਮੈਂ ਉਹਨਾਂ ਦੇ ਸਾਹਮਣੇ ਖੜ੍ਹੀ ਅਤੇ ਮੈਨੂੰ ਲੱਗ ਰਿਹਾ ਕਿ ਸੱਚੀ ਮੁੱਚੀ ਮੇਰੀ ਸੱਸ ਆ, ਅਤੇ ਜਿੰਨਾ ਜ਼ਬਰਦਸਤ ਵੈਸੇ ਵੀ ਉਹਨਾਂ ਦਾ ਰੋਬ ਦਾਵ ਹੈ ਜਿਵੇਂ ਉਹ ਦਬਕੇ ਮਾਰਦੇ, ਤਾਂ ਤੁਸੀਂ ਮੇਰਾ ਐਕਸਪ੍ਰੈਸ਼ਨ ਵੇਖੋ ਥੋੜ੍ਹਾ ਜਿਹਾ ਕਲੋਜ਼ ਕਰਕੇ ਨਾ, ਬੜਾ ਅੱਛਾ ਵਾ ਐਕਸਪ੍ਰੈਸ਼ਨ, ਤਾਂ ਬਹੁਤ ਅੱਛਾ ਨੈਚੁਰਲ ਬਹੁਤ ਹੈ। ਇਸੇ ਵਜ੍ਹਾ ਕਰਕੇ ਕਿ ਜਦੋਂ ਇੱਕ ਜ਼ਬਰਦਸਤ ਐਕਟਰ ਕੋਈ ਡਾਇਲੋਗ ਬੋਲਦਾ, ਜਦੋਂ ਰਿਸ਼ੀ ਜੀ ਨੇ ਉਹ ਬੋਲਿਆ, ਅਤੇ ਇਹ ਕਿਵੇਂ ਹੋ ਸਕਦਾ ਸੀਗਾ ਕਿ ਮੇਰੇ ਚਿਹਰੇ 'ਤੇ ਐਕਸਪ੍ਰੈਸ਼ਨ ਨਾ ਆਉਂਦੇ? ਸੋ ਮੈਨੂੰ ਸੱਚੀ ਮੁੱਚੀ ਲੱਗਾ ਵੀ ਇਹਨੇ ਮੈਨੂੰ ਫੜਕਾ ਸੁੱਟਣਾ, ਇਹ ਮੇਰੀ ਸੱਸ ਹੈਗੀ ਹੈ। ਇੱਕ ਹੋਰ ਸਵਾਲ, ਮੂਵੀ ਦੇ ਵਿੱਚ ਛੱਤ ਦੇ ਉੱਪਰ ਕਿੰਨੀ ਵਾਰੀ ਚੜ੍ਹੇ ਹੋ? ਛੱਤ ਦੇ ਉੱਤੇ ਚੜ੍ਹਨ ਦਾ ਨਾ ਸਾਡੇ ਪਰਿਵਾਰ ਦੇ ਵਿੱਚ ਟ੍ਰੈਡੀਸ਼ਨ ਹੈਗਾ, ਤਾਂ ਮਤਲਬ ਮੈਂ ਵੇਖਿਆ ਸੀ ਪਹਿਲਾਂ ਨਿਰਮਲ ਰਿਸ਼ੀ ਚੜ੍ਹਦੇ, ਫਿਲਮ ਸਟਾਰਟ ਹੀ ਉੱਥੋਂ ਹੁੰਦੀ ਆ ਕਿ ਉਹ ਛੱਤ 'ਤੇ ਚੜ੍ਹੇ ਹੋਏ ਨੇ, ਮੈਂ ਆ ਗਈ ਅਤੇ ਮੈਨੂੰ ਮੈਂ ਵੇਖਿਆ ਵੀ ਇਹ ਸਾਰੇ ਪਖੰਡ ਜੇ ਆ ਗਈ ਤੋਂ ਬਾਅਦ ਜਿਹੜੇ ਉਹਨਾਂ ਦੀ ਸੇਵਾ ਸੁਭਾ ਹੁੰਦੀ, ਫਿਰ ਮੈਂ ਸੋਚਿਆ ਵੀ ਇੱਕ ਦਿਨ ਮੈਂ ਵੀ, ਫਿਰ ਮੈਂ ਵੀ ਜਾ ਕੇ ਕਰਤਾ, ਮੈਂ ਆ ਗਈ ਅਤੇ ਫਿਰ ਮੈਂ ਆ ਗਈ। ਮੂਵੀ ਤੋਂ ਹਟ ਕੇ ਗੱਲ ਕਰਦੇ, ਪਾਕਿਸਤਾਨ ਦਾ ਟੂਰ ਕਿਵੇਂ ਦਾ ਰਿਹਾ? ਵਧੀਆ ਸੀ, ਬਹੁਤ ਮਜ਼ੇਦਾਰ। ਲੱਗਦਾ ਸੀ ਕਿ ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਸੀਗਾ ਆਪਾਂ, ਪਰ ਆਪਾਂ ਥੋੜ੍ਹੀ ਦੇਰ ਪਿੱਛੇ ਰੁਕ ਗਏ ਆਪਾਂ। ਨਹੀਂ ਦੇਖੋ, ਮੈਂ ਨਾ ਇਸ ਗੱਲ 'ਚ ਯਕੀਨ ਰੱਖਦੀ ਹੁੰਦੀ ਕਿ ਜਿੰਨਾ ਤੁਹਾਨੂੰ ਮਿਲ ਜਾਵੇ ਨਾ ਉਨਾ ਹੀ ਬਹੁਤ ਆ, ਸਬਰ ਸੰਤੋਖ ਬਿਲਕੁਲ ਨਹੀਂ ਹੈਗਾ। ਦੇਖੋ ਕਿੰਨੇ ਲੋਕ ਨੇ ਜਿਹੜੇ ਜਾਣਾ ਚਾਹੁੰਦੇ, ਮਤਲਬ ਸਾਡੀ ਤਾਂ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਸਾਡਾ ਉੱਧਰ ਪਰਿਵਾਰ ਰਹਿ ਗਿਆ ਜਾਂ ਸਾਡਾ ਉੱਧਰ ਘਰ ਰਹਿ ਗਿਆ। ਹਾਂ, ਮੇਰੇ ਪਾਪਾ ਦੇ ਨਾਨਕੇ ਜਿਹੜੇ ਆ, ਮੇਰੇ ਦਾਦੀ ਜੀ ਸੀ ਜਿਹੜੇ, ਉਹ ਉੱਧਰੋਂ ਉਹ ਸਾਰਾ ਪਰਿਵਾਰ
ਅਸੀਂ ਕਿਉਂ ਨਹੀਂ ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਵੀਜ਼ਾ ਥੋੜ੍ਹੀ ਦੇਰ ਲਈ ਖੋਲ੍ਹ ਦਿੰਦੇ ਕਿ ਉਹ ਜਾ ਸਕਣ। ਹਾਏ ਆਪਣੇ ਘਰਾਂ ਨੂੰ ਛੱਡ ਕੇ ਆਉਣ ਦਾ ਦਰਦ ਜਿਹੜਾ ਨਾ ਮੈਂ ਬਹੁਤ ਫੀਲ ਕੀਤਾ, ਕਿਉਂਕਿ ਅਸੀਂ ਜਦੋਂ ਪਿੰਡ ਤੋਂ ਸ਼ਹਿਰ 'ਚ ਸ਼ਿਫਟ ਹੋਏ ਅਤੇ ਉਹ ਮੈਨੂੰ ਆਪਣਾ ਘਰ ਨਹੀਂ ਭੁੱਲਦਾ ਅੱਜ ਵੀ, ਹੈ ਨਾ। ਬਿਲਕੁਲ ਬਿਲਕੁਲ ਹਾਂ। ਅੱਗੇ ਗੱਲ ਹੁਣ ਆਪਾਂ ਨਾ ਮੂਵੀ ਦੀ ਗੱਲ ਕਰਦੇ ਹਾਂ ਦੁਬਾਰਾ, ਸੱਸ ਕੁੱਟਣੀ ਦੇ ਉੱਪਰ ਆਉਂਦੇ ਹਾਂ। ਸੱਸ ਕੁੱਟਣੀ ਇੱਕ ਐਸਾ ਟੋਪਿਕ ਹੈ ਜਿਹੜਾ ਬੋਲੀਆਂ ਦੇ ਵਿੱਚ ਸਾਨੂੰ ਮਿਲਿਆ, ਹੈ ਨਾ। ਹਰ ਬੋਲੀਆਂ ਸਾਨੂੰ ਮਿਲਦਾ ਨਹੀਂ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ। ਕੋਈ ਐਸੇ ਪੰਜ ਅਦਾਕਾਰ ਸਾਥੀ ਕਲਾਕਾਰ ਨਾਮ ਗਰਾਉਣੇ ਨੇ ਜਿਨ੍ਹਾਂ ਨੂੰ ਤੁਸੀਂ ਸੰਦੂਕ ਦੇ ਓਲੇ ਲੈ ਕੇ ਜਾ ਕੁੱਟਣਾ ਹੈ? ਅਤੇ ਜੇ ਉਹ ਪੰਜੇ ਇਕੱਠੇ ਹੋ ਗਏ ਤਾਂ ਉਹਨਾਂ ਨੇ, ਕਿਉਂਕਿ ਮੇਰੇ ਨਾਲ ਤਾਂ ਹੋਣੀ ਹੰਡੀ ਡਈ ਨਾ ਹੁਣ, ਮਤਲਬ ਜਿਵੇਂ ਫਿਲਮ ਦੇ ਵਿੱਚ ਮੈਂ ਇਹ ਰਿਸਕ ਲੈ ਲਿਆ ਕਿ ਮੈਂ ਆਪਣੀ ਨੂੰਹ ਨੂੰ ਜਰਾ ਕੁ ਲੈ ਗਈ ਸੰਦੂਖ ਦੇ ਕੋਲ, ਅਤੇ ਉਹਨੇ ਇਕੱਲੀ ਨੇ ਮੈਨੂੰ ਫੜਕਾ ਸੁੱਟਿਆ, ਅਤੇ ਜੇ ਉਹ ਪੰਜ ਇਕੱਠੇ ਹੋ ਗਏ, ਨਾ ਬਾਬਾ ਇਹ ਕੰਮ ਨਹੀਂ ਹੋ ਸਕਦਾ। ਆਪਾਂ ਪੰਜ ਨਾਮ ਲੈਂਦੇ, ਕੋਈ ਸਾਥੀ ਕਲਾਕਾਰ ਹੋ ਸਕਦਾ ਕਿ ਇਹਨੂੰ ਕੁੱਟਣਾ ਯਾਰ ਇਹ ਮੇਰੇ ਹੱਥ ਆ ਗਿਆ ਤਾਂ? ਨਹੀਂ, ਸਾਰੇ ਜਣੇ ਇੰਨਾ ਪਿਆਰ ਕਰਦੇ ਆ ਮੈਨੂੰ। ਹਾਂਜੀ, ਹਰਬੀ ਸੰਘਾ। ਪਰ ਮੈਂ ਉਹਨੂੰ ਕੁੱਟਣ ਲੱਗਾ ਅਤੇ ਉਹਨੇ ਮੇਰਾ ਇੰਜ ਕਹਿੰਦਾ ਭੈਣ ਛੱਡ, ਅਤੇ ਭੈਣ ਵਿਚਾਰੀ ਨੇ ਉੱਥੇ ਹੀ ਪਗਲ ਜਾਣਾ। ਨਾਲੇ ਉਹ ਬੜਾ ਪਿਆਰ ਕਰਦਾ, ਬੜਾ ਪਿਆਰਾ ਭਰਾ ਹੈ ਸਾਡਾ। ਕੋਈ ਵੀ ਨਾਮ ਨਹੀਂ, ਉਹ ਕੋਈ ਵੀ ਨਹੀਂ ਆ, ਅਸੀਂ ਬਹੁਤ ਇੱਕ ਦੂਜੇ ਨਾਲ ਕਨੈਕਟਡ ਹੈਗੇ, ਬੜਾ ਪਿਆਰ ਆ ਸਾਰਿਆਂ ਦਾ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਕੁੱਟਣ ਵਾਲੀ ਕੋਈ ਗੱਲ ਹੀ ਨਹੀਂ, ਹਾਂ ਕੋਈ ਕੁੱਟਣ ਵਾਲੀ ਹਰਕਤ ਕਰੂਗਾ ਤਾਂ ਫਿਰ ਚੱਕ ਦਾਂਗੇ। ਤੁਹਾਡਾ ਬਚ ਕੇ ਰਹਾਂ ਸਵਾਲ ਮੇਰੇ ਉਸ ਹਿਸਾਬ ਦੇ ਨੇ। ਜਾਣ ਤੋਂ ਪਹਿਲਾਂ ਕਿਸੇ ਵੀ ਇੱਕ ਡਾਇਲੋਗ ਦੇ ਨਾਲ ਆਪਾਂ ਐਂਡ ਕਰਦੇ ਹਾਂ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਸੱਪ 'ਚ ਇੱਕ ਸੱਸਾ ਹੁੰਦਾ ਅਤੇ ਸੱਸ 'ਚ ਦੋ, ਤੇਰਾ ਕੀ ਬਣੂਗਾ? ਮੁਬਾਰਕਾਂ, ਮੈਂ ਜਲਦੀ ਆ ਰਿਹਾ ਵੈਸੇ ਨਵੇਂ ਘਰ ਦੇ ਵਿੱਚ। ਗੋਡ ਬਲੈਸ ਯੂ। ਜਦੋਂ ਮਰਜ਼ੀ, ਜਦੋਂ ਮਰਜ਼ੀ।